जी अस्सलाम वालेकुम वीरो, की हाल चाल है? होर सुनाओ, सब ठीक ठाक? वीरो तुहाडा अपना वीर शाहिद हुसैन तुहाडी खिदमत च फिर हाजिर आ। तो तुम वेख रहे जी यूट्यूब चैनल विलेज अराउंड, दूसरा चैनल अमीनपुर बंगला की दुनिया। यूट्यूब वेखण दे शौकीन जे दो चैनल ने साडे, ते यूट्यूब ते जाओगे ये दो चैनल जरूर सबसक्राइब करो और घोड़िया के मुतालक अच्छी अच्छी और म्यारी वीडियो तुहानू मिल सकदी। ते टिकटॉक आई डी की गल करा, विलेज अराउंड 2 दे नाम तो टिकटॉक आई डी है मेरी, शौकत हयात के नाँ तो मेरी टिकटॉक आई डी है, और फैजी छीना के नाँ तो ये तीन आई डिया ने। उन्होंने जाओगे तो उत्थे तुहानू सेल परचेज वास्ते जानवर मिल सकते हैं। जे अगर किसी दोस्त ने जानवर खरीदना या सेल करना तो टिकटॉक आई डी जाके साडा नंबर उत्थों मिल सकता, तुसी साडे नाल राबता कर सकते हो। तो दोस्तों आ माशाल्लाह एक खूबसूरत नुकरा वछेरा सी, इहदी मैं गल ते बाद च करना वा। ये आई डी तो नहीं सी लगाया, बल्कि आई डी तो लगाए, सॉरी आई डी तो मैं लगाया होया सी, साडे बड़े प्यारे वीर, उहदा नाम तुहानू मैं बाद च दसांगा। एक गल करनी है मैं सारे वीरां नाल, तो कई बंदे साड़ियां गल्लां दा गुस्सा करदे ने, गुस्सा करन वाली इहदे च गल को नहीं हुंदी। वो आंदे ने चोर दी दाड़ी च तिनका, वह हिसाब हो जांदा वी गल असीं मजमूई तौर पर करने हैं भी जिहड़ी कोई गल आम हुंदी है। तो कई बंदे गुस्सा करके बह जाते हैं, फिर वो चोर की दाड़ी तिनके वाला हिसाब मैं समझना भी वह चोर हों तो अपना महसूस हो जाता। अजकल एक ट्रेंड होर चलिया, पिछले दिन एक वीडियो मैं बनाई सी भी आ जड़े खरीददार जड़े सॉरी जड़े बेचते हैं जानवर, उन्होंने या तो भाईवाल सानू टक्कर जाता भी भाईवाल नहीं मानता सौदा करके मुकर जाते, या वह भरा नहीं मानता या वह बाप नहीं मानता। अजकल नवा ट्रेंड बड़ा चलिया, मैं बड़ा परेशान हाँ उस ट्रेंड तो भी, तो फिर माजरत करांगा। ट्रेंड चलिया हूँ आते ने जी साडा पीर नहीं मानता, पीर साहब नू पसंद आ गए। मेरे ना 7 तो 8 वाकया हो चुके ने, कमो बेश 7 तो 8 वाकया हो चुके ने, तद मजबूरन मैं वीडियो बनाउन डिया वा। मैं एक बंदे ने सौदा कर लिया, मैं तुहानू जांदे जांदे दसदे जावां, एक बंदे ने सौदा कर लिया, रात सौदा उहदे नाल मुक गया जी, 6 लाख रुपये का एक मिसाल है। दिने उहदा मैसेज आ गया जी डाला लैके कोई ना, अहीं साडे पीरां नू पसंद आ गया। मैं कहा यार पीरां नू जदों आई डी ते लगा रहा 4-5 दिन उदों पीरां नू कोई नहीं पसंद आया, हुण आउणा सी। उहदा मकसद की सी भी रेट वधाउणा। तो मैं फिर अगले दिन एक बंदे ने होर ने साडे नाल कीती, तो मैं कहा दो हाँ पीर का नंबर, पीर का नंबर दिता। फिर पीर ने मैं गल की, मैं पीर नू इक गल की, मैं कहा शहजादियो पीर जिहड़ा हुंदा ना जिहड़ा मरीद हुंदा वा उहदे वास्ते आसान राह पैदा करदा, उहनू बुराई तो डकदा, अच्छियां गल्लां दसदा, वह हक दे राह ते चलण दी तलकीन करदा, वादा पूरा करन दी तलकीन करदा। ते तुसीं किद्दां दे पीर जे अपने मरीद नू तुसीं इकसार रहे जे भी बेईमानी कर लै, ये बेईमानी हुंदी आ, बेईमानी हुंदी, वादा खिलाफ़ ही करना या सौदा करके भज जाणा, ये बेईमानी, ये वादा खिलाफ़ ही जिहड़ी ना ये नहीं करनी चाहिए। उस पीर नू चाहीदा सी, उस नू कहिंदा भी वादा खिलाफ़ ही ना कर, तू जबान दिती है जबान ते रह। खैर मेरिया गल्ला थोड़िया जी उहदे ते असर कर गई, तो खैर जानवर तो फिर सानू ना पसंद है, बहरहाल वो पीर अगे गुजारिश आ, पीर अगे तो पीड़ा अगे, जड़िया पीड़ा ने पीर नहीं, पीर तो साड़िया सिर मत्थे ते असी उन्हां नूं सलाम करने, जिहड़े पीर ने उन्हां नूं सानू पता वा, जिहड़े पीर ने वो अपने मरीद नूं हक सच ते चलण दी आंदे दसदे ने भी हक सच ते चल, ते जिहड़ियां पीड़ा ने थोड़ा जिहा तुसीं भी ख्याल करो, इदां ना कीता करो। तो ठीक है, मेरिया गल्लां दा गुस्सा फेर नहीं करना, ये पीड़ा कर दी तो करी जान, दूसरे बंदे नहीं करना। तो ठीक है, हुण गल करने आ, इक बछेरा सी अपने जिले पुआणे दे विच खलोता, तहसील पुआणा इहदे च खलोता जी, साडे बड़े प्यारे वीर अमीन ख्वाजा अमीन साहब गुजर खान तो, उन्हां दा ये तोहफा वा, गड्डी आ गई है, गड्डी जब इहनूं लोड करके तो उत्थे तोड़ खड़न की कोशिश करांगा, उत्थे भी कोशिश करांगा वीडियो बनाउण दी। ते जिहड़े पहले मालक सी उन्हां नाल थोड़ी जी गलबात करने आ, की नाम आ ते और कित्थे खलोते आ। अस्सलाम वालेकुम वीर जी। जी वालेकुम अस्सलाम। वीर जी की हाल आ? जी ठीक ठाक। होर सुनाओ, सब ठीक आ? जी खैरियत है। वीर जी की नाम अपना? हसनैन अब्बास। हसनैन अब्बास, हसनैन भाई इस टाइम असीं कित्थे मौजूद आ? जी थाना बवाना दे शहर ते। ਤੁਸੀਂ ਥਾਣਾ ਬਵਾਣਾ? ਜੀ ਥਾਣਾ ਬਵਾਣਾ। ਇਹ ਵੀਰ ਜੀ ਇਹ ਜਿਹੜਾ ਵਛੇਰਾ ਵਾ ਤੁਸੀਂ ਸੇਲ ਕਰ ਦਿੱਤਾ? ਜੀ ਸੇਲ ਕਰ ਦਿੱਤਾ। ਪੈਸੇ ਲੈ ਲੈ ਨੇ? ਜੀ ਕਲੀਅਰ ਹੋ ਗਏ, ਬਿਲਕੁਲ ਕਲੀਅਰ ਹੋ ਗਏ ਨੇ। ਮਾਲਕ ਜਿੰਨੇ ਖਰੀਦਿਆ ਡਾਇਰੈਕਟ ਗੱਲ ਹੋਈ ਉਹਨਾਂ ਨਾਲ? ਜੀ ਡਾਇਰੈਕਟ ਗੱਲ ਹੋਈ, ਸੌਦਾ ਜਿੰਨੇ ਤੇ ਵੀ ਹੋਇਆ ਡਾਇਰੈਕਟ ਹੋਇਆ? ਜੀ ਡਾਇਰੈਕਟ ਹੋਇਆ। ਅਸੀਂ ਆਪਣਾ ਤੇ ਨਹੀਂ ਕੋਈ ਤੁਹਾਨੂੰ ਆਖਿਆ ਕਿ 2 ਲੱਖ ਰੁਪਏ ਦਾ ਕੋਈ ਸਾਈਡ ਮਾਰਿਓ ਜ਼ਰਾ ਸਾਡੀ? ਨਹੀਂ ਜੀ 1 ਰੁਪਏ ਦੇ ਰਵਾ ਦਾ। ਵੇਖੀ ਕੈਮਰਾ ਚੱਲਣ ਡਿਆ ਜੇ ਕੋਈ ਜੀ ਚਾਹ ਰਿਹਾ ਸੀ ਕਿ ਗਲਤ ਬਿਆਨੀ ਕਰਨੀ ਪਈ, ਉਹਨਾਂ ਦਾ ਕੈਮਰਾ ਕਹਿਣ ਡਿਆ ਜੀ ਹੈ ਜੀ ਬਿਲਕੁਲ ਡਾਇਰੈਕਟ ਗੱਲ ਹੋਈ। ਜੀ ਡਾਇਰੈਕਟ ਗੱਲ ਹੋਈ।
ਤੇ ਇਹ ਦੱਸੋ ਹੁਣ ਵੀ ਇਹਦੇ ਇਹਦੇ ਮਾਂ ਪਿਓ ਤੁਹਾਡਾ ਘਰ ਦਾ ਸੀ ਇਹਦਾ ਜੀ ਆਪਣੇ ਘਰ ਦੀ ਬਰੀਡ ਹੈ ਤੇ ਸਾਡੇ ਅੰਕਲ ਸੀ ਮਹਾਰਾ ਮਾਨਾ ਜੱਪਾ ਬਿਲਕੁਲ ਉਹਨਾਂ ਨੇ ਘੋੜਾ ਵੇਚਿਆ ਸੀ ਜੀ 18 ਲੱਖ ਰੁਪਏ ਦਾ ਉਸਲੇ ਕੋਈ ਰਾਜਾ ਸੀ ਉਹ ਲੈ ਗਿਆ ਸੀ ਅੱਛਾ ਅੱਛਾ ਉਸ ਤੋਂ ਬਾਅਦ ਉਹ ਤੋਂ ਸੇਲ ਹੋ ਕੇ ਆਇਆ 2 ਲੱਖ ਚ ਆਇਆ ਜਾਂ 2.5 ਲੱਖ ਚ ਆਇਆ ਉਹ ਫਿਰ ਇੱਥੇ ਆਇਆ ਜੀ ਬਾਟੀ ਵਾਲੇ ਠੀਕ ਹੈ ਸਿਆਲ ਇਹਨੂੰ ਉਹ ਲੈ ਕੇ ਆਏ ਨੇ ਸੀ ਉਹ ਫਿਰ ਘੋੜੀਆਂ ਤੇ ਮਿਲਾਉਂਦੇ ਹਨ ਫੀਸ ਤੇ ਜੀ ਪਹਿਲੇ 10,000 ਫੀਸ ਰੱਖੀ ਉਹਨਾਂ ਨੇ ਫਿਰ 15,000 ਕਰ ਛੱਡੀ ਬੇਸਿਕਲੀ ਅਮਾਨਾ ਜੱਪੇ ਦਾ ਘੋੜਾ ਹੈ ਅੱਛਾ ਅੱਛਾ ਤੇ ਮਾਸ਼ਾਅੱਲਾ ਤੁਹਾਡਾ ਮੈਂ ਸ਼ੌਕ ਵੇਖਿਆ ਉਹ ਪਰਲੇ ਡੇਰੇ ਤੇ ਵੇਖਿਆ ਇੱਥੇ ਵੀ ਵੇਖਿਆ ਮਾਸ਼ਾਅੱਲਾ ਕਾਫੀ ਸ਼ੌਕ ਕਰਦੇ ਜੇ ਤੇ ਤੁਹਾਨੂੰ ਡਾਂਸ ਦਾ ਸ਼ੌਕ ਆ ਘੋੜਿਆਂ ਦਾ ਕਿ ਨੇਜ਼ਾਬਾਜ਼ੀ ਦਾ ਸ਼ੌਕ ਆ ਸੀ ਡਾਂਸਰ ਦਾ ਸ਼ੌਕ ਡਾਂਸਰ ਦਾ ਅੱਜ ਵੀ ਤੁਹਾਡੇ ਭਾਈ ਹੁਣੀ ਦੱਸਣ ਦੇ ਕਿਤੇ ਘੋੜੇ ਘੱਲੇ ਨੇ ਪਤਾ ਨਹੀਂ ਫਤਿਹ ਜੰਗ ਕਿੱਥੇ ਗਏ ਨੇ ਜੀ ਉਹ ਮਾਰ ਤਨਵੀਰ ਹੈਦਰ ਬਰਵਾਣਾ ਸਾਡੇ ਘੋੜੇ ਲੱਗਦਾ ਹਾਂਜੀ ਤੇ ਕਿੱਥੇ ਘੱਲੇ ਜੇ ਅੱਜ ਡਾਂਸ ਉਹ ਰਾਵੀ ਤੇ ਗਏ ਨੇ ਰਾਵੀ ਤੇ ਗਏ ਠੀਕ ਦੋਸਤ ਗੱਲਬਾਤ ਕਾਫੀ ਲੰਮੀ ਚੌੜੀ ਤੁਹਾਡੇ ਨਾਲ ਹੋ ਗਈ ਹੈ ਤੇ ਗੁਜ਼ਾਰਿਸ਼ ਕਰਾਂਗਾ ਇਹਨਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਇਹ ਸਾਡੇ ਵੀਰ ਨੇ ਅਮੀਨ ਖਵਾਜਾ ਅਮੀਨ ਗੁੱਜਰ ਖਾਨ ਤੋਂ ਇਸ ਟਾਈਮ ਹਾਲ ਮੁਕੀਮ UK ਨੇ ਇਸ ਘੋੜੇ ਦੇ ਨਾ ਮੈਂ ਇੱਕ ਹੋਰ ਦੱਸਦਾ ਜਾਵਾਂ ਇਸ ਘੋੜੇ 'ਤੇ ਮੈਂ ਦੁਬਾਰਾ ਆਇਆ ਪਹਿਲਾਂ ਆਇਆ ਸਾਂ ਇੱਕ ਬੰਦੇ ਵਾਸਤੇ ਅਤੇ ਦੁਬਾਰਾ ਮੈਂ ਗੱਲ ਕਰਦਾ ਜਾਵਾਂ ਕਈਆਂ ਬੰਦਿਆਂ ਦੀ ਨਾ ਆਦਤ ਹੁੰਦੀ ਹੈ ਆਪਣੇ ਆਪ ਨੂੰ ਉਸਤਾਦ ਪੇਸ਼ ਕਰਨਾ ਅਸੀਂ ਉਸਤਾਦ ਨਹੀਂ ਅਸੀਂ ਅਲਹਮਦੁਲਿਲਾ ਸਾਨੂੰ ਘੋੜਿਆਂ ਦੀ ਅਲਾ ਬੇ ਦਾ ਨਹੀਂ ਪਤਾ ਮੈਂ ਇਹਨਾਂ ਵੀ ਮੈਨੂੰ ਘੋੜਿਆਂ ਦੀ ਅਲਾ ਬੇ ਦਾ ਨਹੀਂ ਪਤਾ ਇਹ ਇਲਮ ਆ ਜਿੰਨਾ ਸਿੱਖਦੇ ਰਹੋ ਓਨਾ ਹੀ ਘੱਟ ਆ ਇੱਕ ਬੰਦੇ ਵਾਸਤੇ ਮੈਂ ਆਇਆ ਪਹਿਲਾਂ ਮੈਂ ਆਣ ਕੇ ਵਛੇਰਾ ਚੈੱਕ ਕੀਤਾ ਵਛੇਰਾ ਤੁਹਾਨੂੰ ਵੀ ਮੈਂ ਵਿਖਾਲਣਾ ਕੈਮਰਾਮੈਨ ਵਿਖਾਲ ਸਕੇ ਕੈਮਰਾਮੈਨ ਵਛੇਰਾ ਵਿਖਾ ਲਓ ਇਹ ਵਛੇਰਾ ਚੈੱਕ ਕਰੋ ਜੀ ਸਾਰੇ ਦੋਸਤ ਵਛੇਰੇ 'ਚ ਵੇਖੋ ਕੋਈ ਮਸਲਾ ਹੀ ਨਹੀਂ ਕਿਸੇ ਕਿਸਮ ਦਾ ਕੋਈ ਵੀ ਮੁੱਠੇ ਛੁੱਠੇ ਹਰ ਸ਼ੈ ਆ ਥੱਲੇ ਮਾਰੀ ਕੈਮਰਾ ਪੈਰਾਂ 'ਤੇ ਮਾਰੀ ਪੈਰਾਂ 'ਤੇ ਮਾਰੀ ਥੱਲੇ ਕਰ ਥੱਲੇ ਤਾਂ ਕਰਦੇ ਹੋਰ ਕਰ ਚੱਲ ਉੱਧਰ ਲੈ ਜਾ ਉਸ ਬੰਦੇ ਨਾਲ ਨਾ ਸੌਦਾ ਸੀ ਇਹਦੇ ਨਾਲ ਕਰ ਲਿਆ ਖਾਵਰ ਜੱਪਾ ਸਾਹਿਬ ਨਾਲ ਉਸ ਕਿਸੇ ਬੰਦੇ ਵਾਸਤੇ ਤੇ ਉਸ ਨੇ ਨਾ ਕਿਸੇ ਬੰਦੇ ਨੂੰ ਉਸ ਬੰਦੇ ਨੇ ਆ ਜਾਓ ਜੀ ਕੈਮਰਾਮੈਨ ਸਿੱਧਾ ਹੋ ਜੀ ਉਸ ਬੰਦੇ ਨੇ ਨਾ ਚੱਕ ਚੁੱਕ ਹੋ ਗਿਆ ਸੌਦਾ ਤਕਰੀਬਨ ਹੋ ਗਿਆ ਸੌਦਾ ਇਸ ਦਾ ਹੋ ਗਿਆ ਉਸ ਬੰਦੇ ਨੇ ਕੀ ਕੀਤਾ ਉਹਦੇ ਮੁਕੱਦਰ ਮਾੜੇ ਉਹਨੇ ਇੱਧਰ ਉੱਧਰ ਸੈਂਡ ਕੀਤਾ ਅਤੇ ਕਈ ਉਸਤਾਦ ਬੰਦੇ ਜੀ ਉਹਦੇ ਨਾਲ ਰਾਬਤੇ 'ਚ ਆਏ ਹਲੇ ਇਹਨਾਂ ਦੇ ਡੇਰੇ 'ਤੇ ਉਹ ਬੰਦਾ ਰਹਿ ਕੇ ਵੀ ਗਿਆ ਦਿਹਾੜੀ ਅਤੇ ਉਹਦਾ ਹੀ ਹਿਆ ਕਰ ਲੈਂਦਾ ਬੰਦਾ ਪਰ ਹਿਆ ਉਹਨੇ ਕੋਈ ਨਹੀਂ ਕੀਤਾ ਉਹਨੇ ਇਸ ਜਾਨਵਰ ਦੇ ਆਖਿਆ ਜੀ ਉਹ ਤਾਂ ਇੱਦਾਂ ਵਾ ਅਤੇ ਜਾਨਵਰ ਦੇ ਤਾਂ ਪੱਲੇ ਸ਼ਾਇ ਕੋ ਨਹੀਂ ਯਕੀਨ ਕਰੋ ਮੈਂ ਪੇੜ 'ਚ ਖਿਲਾਰ ਦੇਣਾ ਜਾਨਵਰ 'ਚ ਕੋਈ ਨੁਕਸ ਕੱਢੇ ਫਿਰ ਉਸ ਬੰਦੇ ਨੂੰ ਮੈਂ ਕਿਹਾ ਕਾਲ ਕਰ ਗਏ ਮੈਂ ਕਿਹਾ ਮਛੇਰੇ ਦੀ ਡੋਰ ਤੇਰੇ ਹੱਥ 'ਚ ਫੜਾ ਦਾਂਗਾ ਤਾਜ਼ੀਦਾਰ ਤੂੰ ਵੀ ਲਾਇਆ ਇਹਦੇ 'ਚ ਐਬ ਔਰ ਨੁਕਸ ਕੱਢ ਦੇਣ ਕੋਈ ਵੀ ਜੱਪੇ ਜਾਣਨ ਅਤੇ ਪੈਸੇ ਜਾਣਨ ਮੈਂ ਆਪੇ ਦੇ ਦਾਂਗਾ ਗੱਲ ਇਹ ਕੋਈ ਨਹੀਂ ਪਿੰਡ ਦੇ ਵਿੱਚ ਆਇਆ ਪਿੰਡ 'ਚ ਵੜੇ ਨਹੀਂ ਪਤਾ ਨਹੀਂ ਪਤਾ ਸੀ ਇਹਨਾਂ ਨੂੰ ਵੀ ਵਛੇਰਾ ਚੰਗਾ ਗੱਲ ਕਰਨ ਦਾ ਮਕਸਦ ਹੈ ਉਸਤਾਦੀ ਨਾ ਵਿਖਾ ਲਿਆ ਕਰੋ ਜਾਨਵਰ ਠੀਕ ਆ ਜਾਨਵਰ ਠੀਕ ਆ ਅਤੇ ਉਹਨੂੰ ਆਖੋ ਠੀਕ ਆ ਮੈਂ ਤਾਂ ਕਦੀ ਕਿਸੇ ਜਾਨਵਰ 'ਚ ਨੁਕਸ ਨਹੀਂ ਕੱਢਿਆ ਅਲਹਮਦੁਲਿਲਾ ਸੁੰਮ ਚੌੜੇ ਨੇ ਸੀਨਾ ਚੌੜਾ ਇਹਦਾ ਮੱਥਾ ਚੌੜਾ ਅੱਖਾਂ ਕਾਲੀਆਂ ਯਾਨੀ ਪੁੱਠਾ ਬੜਾ ਜ਼ਬਰਦਸਤ ਆ ਅਤੇ ਉਹਨੇ ਇਹਦੇ 'ਚ ਨੁਕਸ ਕੱਢਿਆ ਅਤੇ ਕਿਸੇ 'ਚ ਨੁਕਸ ਨਹੀਂ ਕੱਢੀ ਦਾ ਅਤੇ ਉਹਦੇ ਕੋਲ ਮੈਂ ਹੁਣ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਗੁੱਸਾ ਕਰ ਜਾਂਦੇ ਨੇ ਉਹਦੇ ਕੋਲ ਖਲੋਤਾ ਸੀ ਅਤੇ ਉਹਦਾ 30 ਲੱਖ ਮੰਗੀ ਜਾਂਦਾ ਸੀ ਉਹ ਅਤੇ ਉਹ ਇਹਦੇ ਪੈਰਾਂ ਵਗਰਾ ਵੀ ਨਹੀਂ ਅਤੇ ਠੀਕ ਹੈ ਦੋਸਤੋ ਗੱਲ ਲੰਮੀ ਹੋ ਗਈ ਹੈ ਬਾਈ ਜਾਨ ਜਿਹੜੇ ਤੁਹਾਡੀ ਗੱਲ ਟੁੱਕਦਾ ਜਿਹੜੇ ਅਮਾਨਤ ਵਾਲੇ ਦੇ ਬੱਚੇ ਨਾ ਜੀ ਆਪਣੇ ਮੂੰਹ ਮਾਂਦਰੇ ਤੋਂ ਸਜਾਪੇ ਜਾਂਦੇ ਨੇ ਬਾਕੀ ਲੋਕ ਆਖ ਦਿੰਦੇ ਨੇ ਜੀ ਫਲਾਣੇ ਦਾ ਬੱਚਾ ਫਲਾਣੇ ਦਾ ਇਹਦੇ ਮੂੰਹ 'ਤੇ ਮਾਰ ਉਹਨਾਂ ਜੀ ਕੈਮਰਾ ਜਿਹੜੇ ਅਮਾਨਤ ਵਾਲੇ ਹੋਣਗੇ ਆਪਣੇ ਮੂੰਹ ਮਾਂਦਰੇ ਤੋਂ ਸਜਾਪਣਗੇ ਠੀਕ ਹੈ ਨਾ ਇਹ ਅਮਾਨਤ ਵਾਲੇ ਦੀ ਖਾਸੀਅਤ ਹੈ ਲੋਕੀ ਝੂਠ ਫਰਾਬ ਵੇਚ ਕੇ ਸੌਦੇ ਵੇਚ ਛੱਡਦੇ ਨੇ ਫਲਾਣੇ ਦਾ ਇਹਦੇ ਮੂੰਹ ਮਾਂਦਰੇ ਤੋਂ ਸਜਾਪੇਗਾ ਜੀ ਅਮਾਨਤ ਵਾਲੇ ਦਾ ਔਰ ਵੱਡਾ ਘੋੜਾ ਬਣੇਗਾ ਕਮੋ ਪੇਸ 64 ਇੰਚ ਘੋੜਾ ਬਣੇਗਾ ਇਸ ਟਾਈਮ ਸਰਲ ਵਛੇਰਾ ਜੀ 61 ਤੋਂ ਪਲੱਸ ਆ ਜੀ 61 ਤੋਂ ਪਲੱਸ ਹੈ ਮੈਂ ਮਿਣਿਆ ਵਾ ਤੇ ਦੋਸਤੋ ਇਜਾਜ਼ਤ ਦਿਓ ਬੜੀ ਲੰਮੀ ਚੌੜੀ ਗੱਲ ਹੋ ਗਈ ਤੇ ਮੇਰੀਆਂ ਗੱਲਾਂ ਦਾ ਗੁੱਸਾ ਫੇਰ ਨਹੀਂ ਕਿਸੇ ਨੇ ਕਰਨਾ ਦੁਆਵਾਂ 'ਚ ਯਾਦ ਰੱਖਿਓ ਰੱਬ ਰਾਖਾ ਪਾਕਿਸਤਾਨ ਜ਼ਿੰਦਾਬਾਦ।